ਸਤਨਾਮ ਸਿੰਘ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਜਸਵੰਤ ਸਿੰਘ ਪਾਰਟ 2 ਦਾ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ 'ਤੇ ਨਵੇਂ ਆਏ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਵੇਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਉਸੇ ਤਰ੍ਹਾਂ ਹੀ ਇਸ ਦੇ ਵਿੱਚ ਵੀ ਜਿਹੜੀ ਗੰਢ ਵਾਲੀ ਤਾਰ ਆ ਉਹ ਮੇਨ ਆ ਤੇ ਇਹਦੇ ਵਿੱਚ ਜਿਹੜਾ ਹੈਗਾ ਆਪਣਾ ਟਰਾਂਸਫਾਰਮ ਲੱਗਾ ਹੋਇਆ ਉਹ ਛੋਟਾ ਲੱਗਾ ਹੋਇਆ ਤਾਂ ਕਿ ਇਹਦਾ ਕੋਈ ਫੇਸ ਬੋਲਦਾ ਨਹੀਂ ਪਿਆ। ਜਿਹੜਾ ਫੇਸ ਬੋਲਦਾ ਸੀ ਇਹ 2017 ਮਾਡਲ ਹੈਗਾ ਜੀ, ਹੁਣ 18 ਹੈ। ਕੀ ਸਮੱਸਿਆ ਆਈ ਆਪਾਂ ਦੇਖਦੇ ਹਾਂ ਖੋਲ ਕੇ। ਇਹ ਦੇਖੋ ਅੱਗੇ ਵਾਲੇ ਸਰਕਟ ਨਾਲੋਂ ਸਰਕਟ ਦਾ ਵੀ ਫਰਕ ਆ। ਇਹਦੇ ਵਿੱਚ ਇੱਕ PF ਲਗਾ ਦਿੰਦੇ ਆ 400 ਵੋਲਟੇਜ ਦਾ, ਜਿਹਦੀ ਵਜ੍ਹਾ ਨਾਲ ਛੋਟਾ ਟਰਾਂਸਫਾਰਮ ਲਾ ਕੇ ਕੰਮ ਚੱਲ ਜਾਂਦਾ। ਇੰਨਾ ਹੈਗਾ DC ਸਪਲਾਈ 'ਤੇ ਚੈੱਕ ਕਰਨ ਵਾਸਤੇ, ਜਾਂ ਆਪਾਂ ਮਲਟੀਮੀਟਰਾਂ ਚੈੱਕ ਕਰਦੇ ਹਾਂ ਅਤੇ PF ਤੋਂ ਬਾਈਪਾਸ ਤਾਰ ਕਰਕੇ ਫਿਰ ਹੀ ਚੱਲਦਾ। ਆਪਾਂ ਤਾਰ ਪਹਿਲਾਂ ਬਾਈਪਾਸ ਕਰ ਲਾਂਗੇ, ਪਿੱਛੇ PF ਤੋਂ ਉਤਾਰ ਕੇ ਪਿੱਛੇ ਲਗਾ ਲਾਂਗੇ। ਜਿਹੜੀ ਤਾਰ ਦੇ ਨਾਲ PF ਵਾਲੀ ਸਪਲਾਈ ਆਉਂਦੀ ਉਸੇ ਤਾਰ ਨਾਲ ਲਾਉਣੀ ਹੈ ਜੀ, ਅਦਰ ਨਾਲ ਨਹੀਂ। ਉਸ ਤੋਂ ਬਾਅਦ ਆਪਾਂ ਮਲਟੀਮੀਟਰ ਲਗਾ ਕੇ ਚੈੱਕ ਕਰ ਲਾਂਗੇ ਕਿਹੜੇ ਦੋ ਫੇਸ ਬੋਲਦੇ ਆ। ਜਿਹੜੀਆਂ ਕਾਲੀਆਂ 3 ਵਾਰਾਂ ਪਾਵਰ 440 ਦੇ ਵਿੱਚ ਲੱਗਦੀਆਂ 3 ਫੇਸਾਂ 'ਤੇ, ਉਹਨਾਂ ਦੇ ਵਿੱਚੋਂ 2 ਫੇਸਾਂ ਦੀ ਆਪਾਂ ਨੂੰ DC ਜਿਹੜੀ 240 ਸਪਲਾਈ 'ਤੇ ਆਪਾਂ ਨੂੰ ਚੈੱਕ ਕਰਨ ਵਾਸਤੇ 2 ਤਾਰਾਂ ਦੀ ਲੋੜ ਪਊਗੀ। ਜਿਵੇਂ ਫੇਸ ਨਹੀਂ ਬੋਲਦਾ ਸਵਿਚ ਆਉਣਾ ਇਹ ਬੋਲਦਾ, ਇਹਦੀ ਆਪਾਂ ਨੂੰ ਲੋੜ ਆ। ਜਿਹੜਾ ਫਾਲਤੂ ਤਾਰ ਹੈਗੀ ਆ ਉਹਦੀ ਆਪਾਂ ਨੂੰ ਲੋੜ ਨਹੀਂ, ਉਹ ਆਪਾਂ ਨੂੰ ਮੋਟਰ 'ਤੇ 440 ਦੀ ਲੋੜ ਪੈਂਦੀ ਆ। ਉਹ ਤਾਰ ਆਪਾਂ ਸਲੀਵ ਦੇ ਵਿੱਚ ਇਕੱਠੀ ਕਰ ਦਾਂਗੇ। ਆਪਣੇ ਕੋਲ ਬਾਕੀ ਬਚੀਆਂ 4 ਤਾਰਾਂ, ਜਿਨ੍ਹਾਂ ਦੇ ਵਿੱਚੋਂ 2 ਕਾਲੀਆਂ ਅਤੇ 2 ਇੱਕ ਲਾਲ ਪੀਲੀ, ਲਾਲ ਅਤੇ ਪੀਲੀ ਦੋਨੋਂ ਇਕੱਠੀਆਂ ਕਰਕੇ ਇੱਕ ਆਪਾਂ ਜਿਹੜਾ ਚੈੱਕ ਕਰਨ ਵਾਸਤੇ ਬਲਬ ਆ ਉਹਦੀ ਤਾਰ ਨਾਲ ਲਗਾ ਦਾਂਗੇ। ਇੱਕ ਜਿਹੜੀ ਗੰਢ ਵਾਲੀ ਤਾਰ ਨੂੰ ਛੱਡ ਕੇ ਦੂਜੀ ਤਾਰ ਨਾਲ ਬਲਬ ਦੀ ਨੀਲੀ ਤਾਰ ਜਿਹੜੀ ਆਪਾਂ ਲਗਾ ਦਿੱਤੀ ਹੈ। ਜਿਹੜੀਆਂ ਤਾਰਾਂ 3 ਇਕੱਠੀਆਂ ਇਹਨਾਂ ਦੀ ਆਪਾਂ ਵਰਤੋਂ ਟੇਪ ਲਗਾ ਕੇ ਇਹਨਾਂ ਨੂੰ ਜੋੜ ਲਕੋ ਦਾਂਗੇ, ਕਿਉਂਕਿ ਹੱਥ ਦੇ ਵਗੈਰਾ ਨਾਲ ਦੇ ਨਾਲ ਨਾ ਟੱਚ ਨਾ ਹੋ ਸਕਣ। ਬੋਰਡ 'ਤੇ ਆਪਾਂ ਲਗਾਤਾ। ਜਿਹੜੀ ਪਲੱਗ ਦੇ ਵਿੱਚੋਂ ਸਪਲਾਈ ਉਹ ਹਿੱਲ ਗਈ ਆ। ਵੀਰੇ ਜਿਹੜਾ ਬੋਰਡ ਬਣਾਉਣੇ ਇਹਦੇ ਪਿੱਛੇ ਕੋਈ MCB ਵਗੈਰਾ ਲਗਾ ਲਿਆ ਕਰੋ, ਤਾਂ ਕਿ ਕੋਈ ਤਾਰ ਆਪਸ ਵਿੱਚ ਕੋਈ ਟੱਚ ਜਾਂ ਕੋਈ ਸ਼ਾਰਟ ਹੋਵੇ MCB ਡਿੱਗ ਪੈਂਦੀ ਆ, ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਹੁਣ ਆਪਾਂ ਨੂੰ ਦੇਖਣ ਨੂੰ ਸ਼ੀਂ ਬਿਲਕੁਲ ਕਲੀਅਰ ਲਾਈਟ ਜਗਾ ਰਿਹਾ, ਬਿਲਕੁਲ ਸਹੀ ਲੱਗ ਰਿਹਾ। ਇਹ ਸਹੀ ਨਹੀਂ ਗਾ, ਕਿਉਂ ਇਹ ਮੋਟਰ ਦੇ ਉੱਤੇ 440 ਵੋਲਟੇਜ ਦੇ ਉੱਤੇ ਦੋਨੋਂ ਲਾਈਟਾਂ ਜਗਾਉਂਦਾ ਸੀ, ਹਰੀ ਔਰ ਲਾਲ। ਹਰੀ ਔਰ ਲਾਲ ਜਗਾਉਂਦਾ ਇਹ ਆ ਵੀ ਫਾਲਟ ਵੀ ਆ ਅਤੇ ਕਲੀਅਰ ਫੇਸ ਕਲੀਅਰ ਆ ਰਿਹਾ ਸੀ। ਫਾਲਟ ਆ ਵਿੱਚ ਸ਼ੀਂ ਦੇ ਵਿੱਚ ਫਾਲਟ ਆ। ਇਹ ਦੇਖੋ ਦੋਨੋਂ ਜਗੀ ਜਾਂਦੀਆਂ, ਦੋਨਾਂ ਦੇ ਵਿੱਚੋਂ ਇੱਕ ਹੀ ਜਗਣੀ ਚਾਹੀਦੀ ਹੈ। ਜੇ ਫਾਲਟ ਵਾਲੀ ਤਾਂ ਫਾਲਟ ਵਾਲੀ ਜਗ੍ਹਾ, ਨਹੀਂ ਤਾਂ ਕਲੀਅਰ ਵਾਲੀ ਜਗ੍ਹਾ। ਇਹਦੇ ਵਿੱਚ ਮੇਨ ਜਿਹੜੀ ਪ੍ਰੋਬਲਮ ਹੈਗੀ ਆ, ਜਿੱਥੋਂ ਤੱਕ ਦੇਖਣ ਦੇ ਮੁਤਾਬਕ ਟਰਾਂਜਿਸਟਰ ਸ਼ਾਰਟ ਹੋ ਸਕਦੇ। BC 547 ਦੇ ਲੱਗੇ ਹੁੰਦੇ ਆ, ਤੁਸੀਂ ਉਹ ਚੈੱਕ ਕਰ ਲੈਣੇ ਦੋਨੋਂ। ਇਹ ਸ਼ਾਰਟ ਆਈ, ਇਹ ਸਹੀ ਹੈ। ਇੱਕ ਨਾਲ ਹੀ ਇੱਕ ਰਿਲੇ ਦੇ ਨਾਲ ਡੈਡ ਲੱਗਾ ਹੁੰਦਾ 4007, ਉਹ ਵੀ ਚੈੱਕ ਕਰ ਲਓ, ਉਹ ਸ਼ਾਰਟ ਆਈ। ਪਰ ਉੱਤੇ ਸਾਹਮਣੇ ਦੇ ਵਿੱਚ ਟਾਈਮਰ ਆ, ਜੇ 4007 ਜਿਹੜਾ ਉਹ ਸ਼ਾਰਟ ਅਤੇ ਟਾਈਮਰ ਵੀ ਖਰਾਬ ਆ। ਟਾਈਮਰ ਵੀ ਆਪਾਂ ਨੂੰ ਬਦਲਣਾ ਪਊ। ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ BC 547 ਚੇਂਜ ਕਰਾਂਗੇ। ਜਿਹੜੀ ਅੰਦਰ BC 547 ਉਹ ਆਪਾਂ ਕੱਢ ਕੇ ਵੀ ਚੈੱਕ ਕਰ ਲੈਂਦੇ ਵੀ ਉਸੇ 'ਚ ਹੀ ਫਾਲਟ ਆ। ਲੱਗੀ ਤਾਂ ਆਪਾਂ ਚੈੱਕ ਕੀਤੀ ਆ, ਵੀ ਆਪਾਂ ਕੱਢ ਕੇ ਚੈੱਕ ਕੀਤੀ ਆ, ਪਰ ਇਹਦੇ 'ਚ ਵੀ ਫਾਲਟ ਆ। ਜਿਹੜਾ ਉੱਤੇ ਸ਼ੋ ਹੋ ਰਿਹਾ ਸੀ, ਇਹਦਾ ਮਤਲਬ ਜਿਹੜਾ 6.2 ਵੋਲਟ ਦਾ ਜਿੰਨਾ ਡੈਡ ਲੱਗਾ ਹੁੰਦਾ ਉਹ ਠੀਕ ਆ। ਟਰਾਂਜਿਸਟਰ ਦੇ ਵਿੱਚ ਹੀ ਫਾਲਟ ਆ। ਟਰਾਂਜਿਸਟਰ BC 547 ਆਪਾਂ ਨਵੀਂ ਲਗਾ ਦਾਂਗੇ।
ਆਪਾਂ ਚੈੱਕ ਕਰ ਲੈਂਦੇ ਹਾਂ। ਕਲੀਅਰ ਆਈ। ਹੁਣ ਇਹਨੂੰ ਲਗਾ ਦਿੰਦੇ ਆਪਾਂ। ਚੰਗੀ ਤਰ੍ਹਾਂ ਸੋਲਡਰ ਕਰ ਦਿੰਦੇ। ਜਿਹੜੇ ਫਾਲਤੂ ਵਾਇਰ ਹੈਗੇ ਆ ਆਪਾਂ ਨਿੱਪਰ ਦੇ ਨਾਲ ਕੱਟ ਦੇਣੀ ਆ। ਅਗਲੀਆਂ ਵੀਡੀਓ 'ਚ ਆਪਾਂ ਕਾਵੀਆ ਬਾਰੇ ਵੀ ਜਾਣਕਾਰੀ ਦੇਵਾਂਗੇ। ਨਿੱਪਰ ਨਾਲ ਆਪਾਂ ਤਾਰਾਂ ਕੱਢ ਦਿੰਦੇ ਹਾਂ। ਆਪਾਂ ਨੂੰ ਕਾਵੀਆ ਕਿਸ ਪ੍ਰਕਾਰ ਦਾ ਵਰਤਣਾ ਚਾਹੀਦਾ, ਕਿਸ ਵਾਟ ਦਾ ਅਤੇ ਕਿਹੜੀ ਕੰਪਨੀ ਦਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਇਹ ਦੇਖੋ ਜੀ ਹੁਣ ਰੈੱਡ ਵਾਇਰ ਹੋ ਰਹੀ ਹੈ। ਚਲੋ ਦਿਲੋਂ ਕਲੀਅਰ ਆ, ਪਰ ਉਹ ਤਾਰ ਇੱਕ ਨਾਲ ਟੱਚ ਹੋਈ ਵੀ ਹੈ, ਜਿਹੜੀ ਆਪਾਂ ਉਤਾਰਨੀ ਹੁੰਦੀ ਹੈ। ਉਤਾਰ ਕੇ ਫੇਸ ਕਲੀਅਰ ਹੋ ਜਾਊਗਾ। ਇਹ ਦੇਖੋ ਪਰ ਡਿਮ ਹੋ ਜਾਂਦਾ। ਇਹਦਾ ਮਤਲਬ ਟਾਈਮਰ ਦੇ ਵਿੱਚ ਫਾਲਟ ਆ। ਟਾਈਮਰ 'ਚ ਵੀ ਫਾਲਟ ਆ, ਜਿਵੇਂ ਤੁਹਾਨੂੰ ਦੱਸਿਆ 4007 ਦੇ ਵਿੱਚ ਵੀ ਫਾਲਟ ਆ। ਇਹ ਤਾਂ ਥੋੜ੍ਹਾ ਲੇਟ ਡਿਮ ਹੋਵੇ ਫਿਰ ਤਾਂ ਇਹ ਆ ਇਕੱਲੇ ਉਹਦੇ ਵਿੱਚ ਹੀ ਆਪਣੇ ਕੋਇਲ 'ਚ ਹੀ ਫਾਲਟ ਆ, ਡੈਡ 'ਚ ਹੀ ਫਾਲਟ ਆ। ਜੇ ਨਾਲ ਦੀ ਨਾਲ ਡਿਮ ਹੋ ਜਾਏ ਤਾਂ ਫਿਰ ਟਾਈਮਰ 'ਚ ਵੀ ਫਾਲਟ ਆ। ਆਪਾਂ ਨੂੰ ਇਹ ਟਾਈਮਰ ਵੀ ਚੇਂਜ ਕਰਨਾ ਪਊਗਾ। ਟਾਈਮਰ 555 IC ਹੈ। ਇਹਨੂੰ ਸੋਲਡਰ ਪੰਪ ਦੇ ਆਸੇ ਆਪਾਂ ਇਹਨੂੰ ਉਖਾੜ ਲਾਂਗੇ। ਸੋਲਡਰ ਪੰਪ ਨਾਲ ਇਹ ਹੈ ਜੀ ਪ੍ਰਿੰਟ ਨਹੀਂ ਖਰਾਬ ਹੁੰਦੇ। ਧਿਆਨ ਨਾਲ ਆਪਾਂ ਉਤਾਰ ਸਕਦੇ ਹਾਂ। ਪੇਚਕਸ ਬਰੀਕ ਲਾਈਨਰ ਦੇ ਸਾਰੇ ਆਪਾਂ ਇਹਨੂੰ ਕੱਟ ਲਾਂਗੇ। ਪੈਨ ਨੂੰ ਸੋਲਡਰ ਰਹਿ ਗਈ ਆ, ਚਲੋ ਆਪਾਂ ਕਾਵੀ ਨਾਲ ਦੂਰ ਕਰਕੇ ਤਾਂ ਲੈ 555 ਟਾਈਮਰ। ਹੁਣ ਆਪਾਂ ਜਿਹੜਾ ਇਹਦੀ ਜਗ੍ਹਾ 'ਤੇ ਲਗਾਵਾਂਗੇ, ਆਪਾਂ ਬੇਸ ਲਗਾਵਾਂਗੇ ਨਾਲ। ਬੇਸ ਦਾ ਜਿਹੜਾ ਫਰਕ ਆ, ਬੇਸ ਦਾ ਫਰਕ ਇਹ ਆ ਵੀ ਕੱਲ੍ਹ ਨੂੰ ਦੁਬਾਰਾ ਟਾਈਮਰ ਚੇਂਜ ਕਰਨਾ ਅਤੇ ਸੋਲਡਰ ਨਹੀਂ ਕਰਨੇ ਪੈਂਦੇ। ਕੱਢ ਕੇ ਵਿੱਚ ਲਗਾ ਦਿਓ। ਇਹ ਬੇਸ ਆ। ਆਪਾਂ ਜਿੰਨੇ ਵੀ IC ਟਾਈਮਰ ਪਾਉਣੇ ਆਪਾਂ ਬੇਸ ਲਗਾ ਕੇ ਪਾਉਣੇ ਵੀਰੋ। ਤਕਰੀਬਨ ਜਿਹੜਾ ਆਪਣੇ ਕੋਲੋਂ ਰਿਪੇਅਰ ਹੋਇਆ 5 ਸਾਲਾਂ ਬਾਅਦ, ਕੋਈ 2 ਸਾਲ ਬਾਅਦ ਆਵੇ, ਸੌਖਾ ਰਹਿੰਦਾ। ਬਾਅਦ 'ਚ ਇਹੀ 8 ਸੋਲਡਰ ਕਿੱਥੇ ਦੁਬਾਰਾ ਕਰਨੇ, ਟਾਈਮ ਦੀ ਬੱਚਤ ਆ। ਕਿਤੇ ਇਕੱਲਾ ਬੇਸ ਉਤਾਰ ਕੇ ਟਾਈਮਰ ਕੱਢੋ ਅਤੇ ਬਦਲ ਦਿਓ। ਹੁਣ ਆਪਾਂ ਬੇਸ ਨੂੰ ਜਿਹੜਾ ਹੈਗਾ ਇਹਦੇ ਸੋਲਡਰ ਕਰ ਲਾਂਗੇ ਚੰਗੀ ਤਰ੍ਹਾਂ। ਕਲੀਅਰ ਤਾਂ ਹੋ ਗਿਆ, ਪਰ ਜੇ ਥੋੜ੍ਹੇ ਚਿਰ ਬਾਅਦ ਡਿਮ ਹੋ ਗਿਆ ਤਾਂ ਫਿਰ ਇਹਦਾ ਉਹ ਜਿਹੜਾ 4007 ਆ ਦੱਸਿਆ ਉਹ ਬਦਲਣਾ ਪਊਗਾ। ਡਿਮ ਹੋ ਗਿਆ ਅਤੇ ਉਹ 4007 ਨਾਲ ਹੀ ਲੱਗਾ, ਉਹ ਵੀ ਆਪਾਂ ਨੂੰ ਬਦਲਣਾ ਪਊਗਾ। ਬਾਈਪਾਸ ਆਨ।
लगा 4007। ये सिर्फ अरले की जी हैगी पावर यानी कि घट वोल्टेज ना चले या रॉन्ग वोल्टेज ना चले वो वास्ते लगा होंगे। इन्हों आप चेक किया शॉर्ट बोलता इसकी जगह तो आप 4007 लगा देंगे। आप सोल्डर करते जी फालतू वायर हैगी है कटते। लो जी टाइमर लाने का कारण की है, मेन कारण जोड़ा है चलो आप छीं तो हम चैक हो जाना तुहानूं दसदे हैं। जो अपनी पावर ग्रिड तो सप्लाई ऑन होंदी आ उस स्विच लाउंदे जां जिहनूं ट्रॉली कह दिंदे आ वो चढ़ाउंदे सी ते यकदम उत्ते लोड पै जांदा सी। उदों ये टाइमर छीं शुरू होए सीगे भी जिहड़ियां मोटरां हैगियां वो हौली हौली 1 मिनट कोई अद्धे मिनट कोई 20 सैकेंड कोई 30 कोई मिनट तक स्लो हौली हौली लोड पवे ताकि ट्रॉली भी आसानी नाल लग जे ते अपनी लाइन ते भी लोड यकदम ना पवे। ते दूसरा जरूरत बन गई समरसीबल मोटरां करके। समरसीबल मोटरां नूं जिहड़ा फिक्स वाल वगैरह नहीं लगा हुंदा ਜਦੋਂ लाइट जाती है पानी का जोड़ा है पाइप मान लो 100 फुट या 150 फुट तक डिलीवरियां हैगियां। कई एरिए ज़्यादा भी हैगियां जिवें साडे एरिए 40 तो उत्ते पानी का लैवल है 60-70 फुट डिलीवरी हुंदी है। जिहड़ा पाइप दे विच पानी हुंदा वो मोटर नूं बैक गेड़ दिंदा पुट्ठी जदों पानी वापस जांदा। उस चीज़ नूं रोकण वास्ते जाणी कि टाइमर लगाया जांदा भी लाइट जाके भी आ जावे ते यकदम ना आवे, हौली हौली आऊगी तो उहदे नाल जिहड़ा हैगा वो पानी वापस जिहड़ा जांदा है वो उन्ने चिर नूं जाके खड़ जू मोटर खड़ जूगी फिर लाइट आई तो चलूगी। नहीं मोटर सड़न का खतरा हुंदा है कि मोटर पुट्ठी घुमदी हुंदी सी उधरों लाइट आ जाती सी मोटर सड़न का या पक्खा टुटन का जी समस्या आउंदी सी। वीडियो वेखण वाले सारे वीरां दा बहुत बहुत धन्नवाद। वाहिगुरू जी का खालसा वाहिगुरू जी की फतेह जी।